ਅੱਜ ਨਾ ਬਹੁਤ ਹੀ ਕਮਾਲ ਦੀ ਫਿਲਮ ਨਾਲ ਤੁਹਾਡੇ ਨਾਲ ਹਾਜ਼ਰ ਹਾਂ ਅਸੀਂ ਔਰ ਆਰਟਿਸਟ ਬਹੁਤ ਕਮਾਲ ਦੇ ਨੇ ਸਾਡੇ ਨਾਲ ਅੱਜ ਸਾਡੇ ਨਾਲ ਉਹ ਬੰਦੇ ਮੌਜੂਦ ਨੇ ਅਸੀਂ ਨਾ ਅਕਸਰ ਕਹਿੰਦੇ ਹੁੰਦੇ ਆ ਜਿੱਥੇ ਲਿਖਿਆ ਨਹੀਂ ਹੁੰਦਾ ਕਹਿੰਦੇ ਇੱਥੇ ਡਿਪਰੈਸ਼ਨ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਬਖਸ਼ੀ ਹੁੰਦਾ ਭਾਜੀ ਅਤੇ ਇਹ ਹਸਾ ਹਸਾ ਕੇ ਸਾਡੇ ਢਿੱਡੀ ਪੀੜਾਂ ਪਾ ਦਿੰਦੇ ਆ ਅਤੇ ਸਾਨੂੰ ਡਿਪਰੈਸ਼ਨ ਦਾ ਸਾਨੂੰ ਮੌਕਾ ਹੀ ਨਹੀਂ ਦਿੰਦੇ ਸੋ ਸਾਡੇ ਨਾਲ ਕਰਮਜੀਤ ਅਨਮੋਲ ਜੀ ਅਤੇ ਜਨਜੋਤ ਭਾਜੀ ਮੌਜੂਦ ਨੇ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿੱਦਾਂ ਭਾਈ ਚੜ੍ਹਦੀ ਕਲਾ 'ਚ ਜੀ ਬਿਲਕੁਲ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਦੇਣੀਆਂ ਬਣਦੀਆਂ ਨੇ ਸਾਨੂੰ ਨਾ ਕੈਰੀਓਨ ਚੱਟਾ ਤੇ ਮਸਤਾਨੇ ਤੋਂ ਬਾਅਦ ਆਪਣੀ ਅੱਜ ਮੁਲਾਕਾਤ ਹਾਂਜੀ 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 ਥੈਂਕ ਯੂ ਸੋ ਮਚ ਮੈਂ ਬਾਹਰ ਸੀਗਾ ਕੰਮ ਤੇ ਹਾਂਜੀ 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 ਤੇ ਸਾਡੇ ਸਿਨੇਮੇ ਨੂੰ ਤੁਸੀਂ ਬੁਲੰਦੀਆਂ ਤੇ ਲੈ ਕੇ ਗਏ ਮਿਹਰਬਾਨੀ ਪੂਰਾ ਪੰਜਾਬ ਇਸ ਲਈ ਤੁਹਾਡਾ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਵਧਾਈ ਵੀ ਦਿੰਦੇ ਹਾਂ ਅਸੀਂ ਥੈਂਕ ਯੂ ਵੀਰੇ ਥੈਂਕ ਯੂ ਔਰ ਵੱਡੀ ਖੁਸ਼ੀ ਦੀ ਗੱਲ ਹੈ ਨਾ ਕਿ 6 ਕਰੈਕਟਰ ਇੱਕ ਫਿਲਮ ਦੇ ਵਿੱਚ ਅਸੀਂ ਇਦਾਂ ਭਾਈ ਕਹਿੰਦੇ ਨਾ ਕਿ ਪੂਰੀ ਇੰਡਸਟਰੀ ਕਰਮਜੀਤ ਅਨਮੋਲ ਭਾਜੀ ਆ ਹੈ ਨਾ ਜੇ ਪੂਰੀ ਇੰਡਸਟਰੀ ਗੱਲ ਕਰ ਲਈ ਤਾਂ ਬਸ ਕਰਮਜੀਤ ਅਨਮੋਲ ਇੱਕੋ ਹੀ ਨਾ ਕਾਫੀ ਆ ਔਰ 6 ਕਰੈਕਟਰ ਭਾਜੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ 6 ਕਰੈਕਟਰ ਤੁਸੀਂ ਨਿਭਾ ਰਹੇ ਹੋ ਜੀ ਜੀ ਸਭ ਤੋਂ ਪਹਿਲਾਂ ਕੀ ਆਇਆ ਜਾਂ ਚ ਬਹੁਤ ਐਕਸਾਈਟਮੈਂਟ ਸੀਗੀ ਕਿ ਮੈਂ ਜਲਦੀ ਜਲਦੀ ਇਹ ਮਤਲਬ ਕੰਮ ਕਰਾਂ ਫਲੋਰ ਤੇ ਚੱਲ ਜਾਵਾਂ ਫਲੋਰ ਤੇ ਜਾਵੇ ਫਿਲਮ ਔਰ ਇਹੋ ਜਿਹਾ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਬਿਲਕੁਲ ਜੀ ਜਦੋਂ ਕੋਈ ਚੈਲੰਜਿੰਗ ਹੋਵੇ ਨਾ ਕੰਮ ਉਦੋਂ ਬਹੁਤ ਹੋਰ ਵੀ ਜ਼ਿਆਦਾ ਮਤਲਬ ਖੁਸ਼ੀ ਹੁੰਦੀ ਹੈ ਹੋਰ ਵੀ ਮਿਹਨਤ ਕਰਨ ਨੂੰ ਜੀ ਕਰਦਾ ਇਹ ਜਵਾਨ ਫਿਲਮ ਦੇਖਦਾ ਸੀ ਮੈਂ ਉਹਦੇ ਉਹ 'ਚ ਵੀ ਹਾਲੇ ਸ਼ਾਹਰੁਖ ਖਾਨ ਹੋਰਾਂ ਨੇ ਦੋ ਕਰੈਕਟਰ ਨਿਭਾਇਆ ਪਰ ਵੇਰੀਏਸ਼ਨ ਉਹਨਾਂ ਦੀ 3-4 ਕਰੈਕਟਰਾਂ ਦੀ ਆ ਪਰ ਤੁਸੀਂ ਸਾਨੂੰ ਇਹ ਕਰਤਾ ਵੀ ਨਹੀਂ ਯਾਰ ਅਸੀਂ ਕਿਹੜਾ ਪਿੱਛੇ ਹਾਂ ਕਿਸੇ ਤੋਂ ਸਾਡੇ ਕੋਲ ਵੀ ਇੱਦਾਂ ਦੇ ਹੈਗੇ ਬੰਦੇ ਅਸੀਂ 6-6 ਕਰੈਕਟਰ ਨਿਭਾਵਾਂਗੇ ਜਦੋਂ ਭਾਈ ਬਹੁਤ ਪਿਆਰਾ ਕਨਸੈਪਟ ਹੈ ਨਾ ਐਨੀ ਹੋ ਮਿੱਟੀ ਪਾਓ ਜਦੋਂ ਕਹਾਣੀ ਆਈ ਤਾਂ ਫਿਰ ਉਹਦੀ ਕਲੀਅਰ ਸੀਗਾ ਵੀ ਇਹ ਕਰੈਕਟਰ ਭਾਜੀ ਹੋਰੀ 6 ਕਰੈਕਟਰ ਇਹਨਾਂ ਤੋਂ ਹੀ ਕਰਵਾਉਣੇ ਨੇ ਆਪਾਂ ਇੱਦਾਂ ਇੱਦਾਂ ਦੇ ਜਦੋਂ ਅਸੀਂ ਬੇਸਿਕ ਪਲੋਟ ਸੋਚਿਆ ਸੀਗਾ ਭਾਜੀ ਦਾ ਫਾਈਨਲ ਹੋ ਗਿਆ ਸੀਗਾ ਉਦੋਂ 6 ਕਰੈਕਟਰ ਨਹੀਂ ਸੀਗੇ ਬੇਸਿਕ ਪਲੋਟ ਦੇ ਵਿੱਚ ਭਾਜੀ ਦੇ 2 ਜਾਂ 3 ਕਰੈਕਟਰ ਸੀਗੇ ਫਿਰ ਜਿੱਦਾਂ ਜਿੱਦਾਂ ਡਿਵੈਲਪ ਹੁੰਦਾ ਗਿਆ ਹੋਰ ਸਵਾਦ ਆਉਂਦਾ ਗਿਆ ਕਿਉਂਕਿ ਡਿਸਕਸ਼ਨ ਹੀ ਫਿਲਮ ਬਣਾਉਂਦੀ ਆ ਪ੍ਰੀ ਪ੍ਰੋਡਕਸ਼ਨ ਅਸੀਂ ਕਾਫੀ ਇਸ ਫਿਲਮ ਦੀ 2-3 ਮਹੀਨੇ ਲਾ ਕੇ ਅਸੀਂ ਕਾਫੀ ਡਿਸਕਸ਼ਨ ਕੀਤੀਆਂ ਤੇ ਜਿੱਦਾਂ ਜਿੱਦਾਂ ਬਣਦਾ ਗਿਆ ਉਹ ਸਿਚੁਏਸ਼ਨਸ ਇਦਾਂ ਦੀਆਂ ਬਣਦੀਆਂ ਗਈਆਂ ਕਿ ਇੱਕ ਕਰੈਕਟਰ ਹੋਰ ਹੋ ਜੇ ਇੱਕ ਕਰੈਕਟਰ ਜੇ ਇਧਰ ਇਸ ਤਰੀਕੇ ਨਾਲ ਆ ਜੇ ਹਜੇ ਇੱਕ ਹੋਰ ਸੀਗਾ ਜੋ ਅਸੀਂ ਫਿਲਮ ਦੀ ਲੈਂਥ ਕਰਕੇ ਨਹੀਂ ਕੀਤਾ ਜੇ ਮਹਾਰਾਜ ਕਿਰਪਾ ਕਰੇ ਜੇ ਤੁਸੀਂ ਇਸ ਫਿਲਮ ਨੂੰ ਪਿਆਰ ਦਿੰਦੇ ਹੋ ਤੇ ਜਿਹੜੀ ਯਾਨੀ ਹਾਊ ਮਿਟੀ ਪਾਓ 2 ਆ ਉਹਦੇ ਵਿੱਚ ਤੁਹਾਨੂੰ ਹੋਰ ਇਹ ਅਸੀਂ ਚਾਹੁੰਦੇ ਹਾਂ ਕਿ ਬਣਨੀ ਚਾਹੀਦੀ ਹੈ ਭਾਈ ਚੰਗੀ ਫਿਲਮ ਬਣੇ ਅਸੀਂ ਪਹਿਲੇ ਬਸ ਇਹੀ ਉਮੀਦ ਕਰਾਂਗੇ ਬਾਕੀ ਤਾਂ ਤੁਸੀਂ ਪਿਆਰ ਦੇਣਾ ਜੀ ਸਾਡੇ ਹੌਸਲੇ ਤੁਸੀਂ ਵਧਾਉਣੇ ਭਾਈ ਆਪਣੇ ਆਪ ਨੂੰ ਜਦੋਂ ਇਦਾਂ ਦੇ ਕਰੈਕਟਰ ਕਰਦੇ ਹੋ ਤਾਂ ਕਿੰਨਾ ਕੁ ਔਖਾ ਹੁੰਦਾ ਮੈਨੇਜ ਕਰਨਾ ਮੈਨੂੰ ਨਹੀਂ ਔਖਾ ਲੱਗਿਆ ਕਦੇ ਵੀ ਕਰੈਕਟਰ ਕਰਨਾ ਮੈਨੂੰ ਕਦੇ ਵੀ ਔਖਾ ਨਹੀਂ ਲੱਗਿਆ ਇੰਨੇ ਕਰੈਕਟਰ ਨਾ ਕਦੇ ਵੀ ਨਹੀਂ ਔਖਾ ਲੱਗਿਆ ਮੈਂ ਇਹਨਾਂ ਤੋਂ ਪੁੱਛ ਲਓ ਸਗੋਂ ਇੰਜੋਏ ਕਰਦਾ ਮੈਂ ਤਾਂ ਇੰਜੋਏ ਕਰਦਾ ਆਪਣੇ ਕੰਮ ਨੂੰ ਬਹੁਤ ਸਵਾਦ ਆਉਂਦਾ ਕਦੇ ਔਖਿਆ ਹੀ ਨਹੀਂ ਮੈਨੂੰ ਮਹਿਸੂਸ ਹੋਈ ਕਦੇ ਇਹ ਤੁਹਾਡੇ ਵੱਲੋਂ ਵੀ ਕੋਈ ਐਫਰਟ ਕੀਤਾ ਜਾਂਦਾ ਜਿੱਦਾਂ ਤੁਸੀਂ ਉਸ ਪਾਣੀ 'ਚ ਮਧਾਣੀ ਫਿਲਮ 'ਚ ਤੁਸੀਂ ਕੀਤਾ ਸੀਗਾ ਟ੍ਰੀਟਮੈਂਟ ਦੰਦਾਂ ਦਾ ਕੀਤਾ ਸੀ ਮੈਂ ਆਪ ਕਰਦਾ ਇਹਦੇ 'ਚ ਵੀ ਮੈਂ ਦੰਦ ਇਹਨਾਂ ਨੂੰ ਪਤਾ ਨਹੀਂ ਸੀ ਦੰਦ ਮੈਂ ਮੈਨੂੰ ਪਤਾ ਨਹੀਂ ਸੀ ਜਿਹੜੀ ਭੂਤ ਵਾਲੀ ਲੁੱਕ ਟੈਸਟ ਆ ਉਹ ਭੂਤ ਵਾਲੀ ਲੁੱਕ ਟੈਸਟ ਅਸੀਂ ਦੰਦਾਂ ਤੇ ਵਰਕ ਨਹੀਂ ਸੀ ਕੀਤਾ ਟੂ ਬੀ ਵੈਰੀ ਵੈਰੀ ਫਰੈਂਕ ਅਸੀਂ ਨਹੀਂ ਸੀ ਕੀਤਾ ਤੇ ਉਹ ਜਦੋਂ ਅਸੀਂ ਸ਼ੂਟ ਕਰਨਾ ਸੀਗਾ ਭਾਜੀ ਮੈਨੂੰ ਵਾਰ ਵਾਰ ਪੁੱਛੀ ਜਾਣੀ ਯਾਰ ਉਹ ਭੂਤ ਵਾਲਾ ਕਦੋਂ ਕਰਨਾ ਕਿਉਂਕਿ ਅਸੀਂ ਸਕੈਜੂਲ ਉਸ ਤਰੀਕੇ ਪਲਾਨ ਕੀਤਾ ਹੁੰਦਾ ਕਿ ਇੱਕ ਲੁੱਕ ਖਤਮ ਹੋ ਜੇ ਸੈਕਿੰਡ ਲੁੱਕ ਹੋ ਜੇ ਇਦਾਂ ਤੇ ਭੂਤ ਵਾਲਾ ਕਦੋਂ ਕਰਨਾ ਮੈਂ ਭਾਜੀ ਉਹ ਅਖੀਰ 'ਚ ਰੱਖਾਂਗੇ ਕਿਉਂਕਿ ਤੁਹਾਡੀ ਫਿਰ ਲੁੱਕਸ ਚੇਂਜ ਹੋ ਜਾਣਗੀਆਂ ਕਿਉਂਕਿ ਲੁੱਕਸ ਤੇ ਵਰਕ ਤੇ ਉਹ ਮੈਨੂੰ ਨਹੀਂ ਸੀ ਪਤਾ ਕਿ ਭਾਜੀ ਪਿੱਛੇ ਵਰਕ ਕਰ ਰਹੇ ਆ ਦੰਦਾਂ ਤੇ ਸ਼ਾਬਾਸ਼ੀ ਹੈ ਜੀ ਭਾਜੀ ਨੂੰ ਕਿਉਂਕਿ ਇਹ ਹੌਸਲਾ ਇਹ ਇੱਕ ਪੁਸ਼ ਜਦੋਂ ਡਾਇਰੈਕਟਰ ਨੂੰ ਮਿਲਦਾ ਫਿਰ ਤੁਹਾਨੂੰ ਹੋਰ ਸਵਾਦ ਆਉਂਦਾ ਜੀ ਬਿਲਕੁਲ ਜਿਹੜਾ ਆਰਟਿਸਟ ਹੈ ਗੁਰਪ੍ਰੀਤ ਸਿੰਘ ਹਾਂ ਗੁਰਪ੍ਰੀਤ ਧੂਰੀ ਭਾਜੀ ਜਿਨ੍ਹਾਂ ਨੇ ਮੇਕਅਪ ਕੀਤਾ ਜਿਨ੍ਹਾਂ ਨੇ ਮੇਕਅਪ ਕੀਤਾ ਉਹ ਹਰ ਲੁੱਕ ਤੇ 15-20 ਸਾਲ ਤੋਂ ਤੇ ਉਹ ਵਧੀਆ ਉਹਨਾਂ ਨੇ ਉਹ ਜਿਹੜਾ ਉਹ ਫਿਲਮ ਵੀ ਤੁੰਬਾੜ ਫਿਲਮ ਦੇ ਵਿੱਚ ਵੀ ਜਾਂ ਗੈਂਗਸ ਆਫ ਵਾਸੇਪੁਰ ਜਿਹੜੀ ਕਾਫੀ ਅੱਛਾ ਉਹ ਇੰਨੀ ਫਿਲਮਾਂ 'ਚ ਕੀਤਾ ਜਦੋਂ ਵੀਜ਼ਾ ਲੱਗਣਾ ਸੀ ਮੈਂ ਕਿਹਾ ਭਾਜੀ ਪ੍ਰੋਫਾਈਲ ਭੇਜੋ ਤੇ ਮੈਨੂੰ ਆਪੇ ਸ਼ਰਮ ਆਈ ਕਿ ਮੈਨੂੰ ਪਤਾ ਹੀ ਨਹੀਂ ਯਾਰ ਇਹਨਾਂ ਬਾਰੇ ਇੰਨੀ ਲੰਬੀ ਪ੍ਰੋਫਾਈਲ ਔਰ ਇੰਨੀ ਫਿਲਮਾਂ 'ਚ ਉਹਨਾਂ ਦਾ ਨਾਮ ਹੈ ਬਿਲਕੁਲ ਬਿਲਕੁਲ ਸਿੱਧੂ ਮੂਸੇਵਾਲੇ ਬਾਈ ਦਾ ਜਿਹੜਾ ਲਾਸਟ 1 ਸਾਲ ਤੇ ਜਿਹੜਾ ਸਟੈਚੂ ਬਣਿਆ ਬਰਸੀ ਤੇ ਜਿਹੜਾ ਸਟੈਚੂ ਬਣਿਆ ਉਹਨਾਂ ਨੇ ਬਣਾਇਆ ਜਿਹੜਾ ਬਿਲਕੁਲ ਹੀ ਸਿੱਧੂ ਬਾਈ ਵਾਲਾ ਲੱਗਦਾ ਆਪਦੇ ਆਪ ਨਾਲ ਮਿਲਣ ਦਾ ਟਾਈਮ ਮਿਲਦਾ ਆਪਦੇ ਆਪ ਨੂੰ ਮਿਲਦੇ ਹੋ ਆਹ ਪਿਛਲੇ 6 ਮਹੀਨਿਆਂ ਤੋਂ ਆਪਣੇ ਆਪ ਨੂੰ ਮਿਲਣ ਦਾ ਟਾਈਮ ਹੀ ਨਹੀਂ ਮੈਂ ਬਹੁਤ ਮਤਲਬ ਇੰਨਾ ਕੁ ਬਿਜ਼ੀ ਰਿਹਾ ਹੁਣ ਵੀ ਲਗਾਤਾਰ ਹੀ ਹੈ ਕੰਮ ਭਾਜੀ ਉਹਨਾਂ ਨੂੰ ਪਤਾ ਹੀ ਹੈ ਬਿਲਕੁਲ ਵੀ ਕਿਸੇ ਨੂੰ ਜਵਾਬ ਦੇ ਨਹੀਂ ਸਕਦੇ ਜੇ ਆਉਂਦਾ ਵੀ ਨਹੀਂ ਮੈਂ ਆਪਣੇ ਵਾਸਤੇ ਮਤਲਬ ਕਰਨਾ ਫਿਰ ਕਿ ਵਿਹਲਾ ਹੀ ਹਾਂ ਯਾਰ ਕਰ ਲੈ ਆਪਣੇ ਸਾਰੇ ਮਿੱਤਰ ਹੀ ਨੇ ਸਾਰੇ ਇੰਡਸਟਰੀ ਜਿਹੜਾ ਕਿਸੇ ਨੂੰ ਮੈਂ ਜਵਾਬ ਦੇ ਨਹੀਂ ਸਕਦੇ
ਸਭ ਤੋਂ ਪਹਿਲਾਂ ਫੈਮਿਲੀ ਦੇ ਵਿੱਚ ਇਕੱਠੇ, ਫਿਰ ਆਪਦੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਦੇ ਆ। ਜਦੋਂ ਭਾਈ ਨਾ ਭਾਈ ਦੀ ਇੱਕ ਬਹੁਤ ਕਮਾਲ ਦੀ ਗੱਲ ਆ ਹਨਾ, ਇੰਨਾ ਇਹਨਾਂ ਨੇ ਨਾਂ ਕਮਾ ਲਿਆ ਪਰ ਮਿੱਟੀ ਨਾਲ ਬਹੁਤ ਜੁੜੇ ਹੋਏ ਆ। ਜਦੋਂ ਵੀ ਜਾਣਗੇ ਨਾ ਸਭ ਤੋਂ ਪਹਿਲਾਂ ਪਿੰਡ ਤੇ ਖੇਤ ਕੱਢ ਸਕਦੇ। ਮੈਂ ਸੱਚੀ ਭਾਜੀ ਦੀ ਤਾਰੀਫ ਹੈ ਜੀ, ਸਿਰਫ ਪਿੰਡ ਨਹੀਂ ਜਾਣਗੇ, ਜਦੋਂ ਅਸੀਂ ਬਾਹਰ ਵੀ ਸ਼ੂਟ ਕਰਦੇ ਹਾਂ ਇਹਨਾਂ ਦੀ ਗੱਲਾਂ ਤੋਂ ਹੀ ਪਤਾ ਲੱਗਦਾ ਕਿ ਇਹ ਕਿੰਨੇ ਮਿੱਟੀ ਨਾਲ ਜੁੜੇ ਹੋਏ ਨੇ ਅਕਸਰ। ਮਤਲਬ ਹੁਣ ਮੈਂ ਸ਼ਹਿਰ ਤੋਂ ਹਾਂ ਜੀ, ਮੈਂ ਜੰਮੂ ਤੋਂ ਹਾਂ, ਮੈਨੂੰ ਹੁਣ ਤਾਂ ਚਲੋ ਥੋੜ੍ਹਾ ਬਹੁਤ ਪਤਾ ਲੱਗ ਗਿਆ। ਅਕਸਰ ਕੁਛ ਵਰਡਸ ਇੰਨੇ ਠੇਠ ਨੇ ਕਿ ਜੇ ਮਾਲਵੇ ਦੇ ਨੇ ਜਾਂ ਕੁਛ, ਜਿਹੜੇ ਮੈਨੂੰ ਨਹੀਂ ਪਤਾ ਲੱਗਦਾ ਸੀ। ਉਹ ਭਾਜੀ ਠੀਕ ਕਰਦੇ ਰਹਿੰਦੇ, ਤੈਨੂੰ ਮੈਨੂੰ ਪੁੱਛਦੇ ਰਹਿੰਦੇ, ਤੈਨੂੰ ਇਸ ਵਰਡ ਦਾ ਪਤਾ, ਤੁਹਾਡੇ ਆ ਬੋਲੀ ਜਾਂਦੀ ਆ ਬੋਲੀ। ਸੋ ਉਹ ਦਰਸਾਉਂਦਾ ਕਿ ਇਹ ਭਾਜੀ ਕਿੰਨੇ ਜੁੜੇ ਹੋਏ ਨੇ, ਮਤਲਬ ਉਹ ਵਰਡਸ ਨੂੰ ਤੁਸੀਂ ਮਤਲਬ ਕੈਰੀ ਕਰ ਰਹੇ ਹੋ ਆਪਣੀ ਲਾਈਫ ਦੇ ਵਿੱਚ। ਇਹ ਸਾਡਾ ਫਰਜ਼ ਵੀ ਬਣਦਾ, ਫਰਜ਼ ਵੀ ਆ ਸਾਡੇ, ਜਿਹੜੇ ਪੁਰਾਣੇ ਸ਼ਬਦ ਨੇ ਜਿਹੜੇ ਹੁਣ ਮੁੱਕਦੇ ਜਾ ਰਹੇ ਨੇ, ਖਤਮ ਹੁੰਦੇ ਜਾ ਰਹੇ ਨੇ, ਉਹ ਘੱਟ ਤੋਂ ਘੱਟ ਫਿਲਮਾਂ ਦੇ ਜ਼ਰੀਏ ਜਾਂਦੇ ਜ਼ਰੀਏ। ਹਾਂ ਵੱਡੀ ਗੱਲ ਹੈ ਪਰ ਨਾ, ਬਹੁਤੇ ਲੋਕ ਸਾਨੂੰ ਜਦੋਂ ਪੁੱਛ ਵੀ ਲੈਂਦੇ ਜਦੋਂ ਅਸੀਂ ਇੰਟਰਵਿਊ ਕਰਦੇ ਹਾਂ ਵੀ ਯਾਰ ਕਰਨਜੀਤ ਬਾਈ ਦਾ ਨਾ ਜਮਾ ਜਦੋਂ ਸਾਡੇ ਵਰਗੀ ਲੱਗਦੇ ਆ ਵੀ ਉਹ ਸੱਚੀ ਅਸਲ ਦੇ ਵਿੱਚ ਇੱਦਾਂ ਦੇ ਨੇ, ਤੇ ਇਹ ਸਾਨੂੰ ਹੁੰਦਾ ਵੀ ਇਹੀ ਪਿਆਰ ਖੱਟਿਆ ਨਹੀਂ ਬਾਈ ਜਦੋਂ ਲੋਕ ਕਹਿੰਦੇ ਸਾਡੇ ਵਰਗੀ ਲੱਗਦੇ ਨੇ। ਮੇਰੇ ਉਹਨਾਂ ਵਰਗੇ ਹੀ ਆ, ਸਾਰੇ ਲੋਕਾਂ ਵਰਗੇ ਹੀ ਆਪਾਂ, ਤੇ ਆਪ ਸਪੈਸ਼ਲ ਕੀ ਹੁੰਦਾ ਸੀਗਾ ਜੇ ਉਹ ਪਿਆਰ ਕਰਦੇ ਨੇ ਤਾਂ ਇੱਥੇ, ਜੇ ਹੁਣ ਉਹ ਪਿਆਰ ਕਰਦੇ ਨੇ ਅਸੀਂ ਦੂਰ ਭੱਜੀਏ ਵੀ ਅਸੀਂ ਤਾਂ ਹਮ ਤੋਂ ਇਹ ਬਣ ਗਏ ਹਨਾ। ਮੈਨੂੰ ਤਾਂ ਅਜੇ ਲੱਗੇ ਨਹੀਂ ਵੀ ਮੈਂ ਕੁਛ ਬਣ ਗਿਆ, ਮੈਨੂੰ ਤਾਂ ਵੀ ਹਜੇ ਤਾਂ ਮਿਹਨਤ ਕਰਨੀ ਹੈ ਅਜੇ ਕੁਛ ਬਣਾ ਕੇ ਜ਼ਿੰਦਗੀ 'ਚ ਹੋਰ। ਅੱਛਾ ਨਾ ਭਾਜੀ ਦੱਸ ਰਹੇ ਸੀ ਨਾ ਇੱਕ ਫਿਲਮ ਦਾ ਸ਼ੂਟ ਚੱਲਦਾ ਸੀਗਾ ਮੰਜੇ ਬਿਸਤਰੇ, ਇਹਨਾਂ ਨੇ ਲੋਕ ਅਪਣਾਈ ਹੋਈ ਸੀ ਸਾਧੂ ਸਿੰਘ ਤੇ ਕਰਮਜੀਤ ਭਾਜੀ ਆਏ ਤੁਹਾਡੇ, ਸੋਰੀ ਬਿੰਨੂ ਭਾਜੀ ਆਏ ਤੇ ਪੈਰੀਆਂ ਲਾ ਕੇ ਨਿਕਲ ਗਏ ਤੁਹਾਡੇ ਐਮੀ ਬਿੰਨੂ ਹੋਰ ਕਿੰਨੇ ਹੀ ਬੰਦੇ। ਹਾਂਜੀ ਜਿੱਥੇ ਅਸੀਂ ਸ਼ੂਟ ਕਰ ਰਹੇ ਸੀ ਨਾ ਉੱਥੇ ਏਸ਼ੀਅਨ ਫੇਸ ਬਿਲਕੁਲ ਨਹੀਂ ਸੀ, ਸਿਰਫ ਸਾਡੇ ਮਤਲਬ ਅਸੀਂ ਬਾਜ਼ਾਰ ਵੀ ਜਾਈਏ ਤੇ ਸਾਡਾ ਗਰੀਵ ਦਿਖਦਾ ਸੀ, ਤੇ ਉਹ ਮਤਲਬ ਉੱਥੇ ਏਸ਼ੀਅਨ ਫੇਸ ਏਸ਼ੀਅਨ ਸ਼ਾਪ ਕੋਈ ਵੀ ਨਹੀਂ ਸੀ, ਅਸੀਂ ਦੂਰ ਥੋੜਾ ਸ਼ੂਟ ਕੀਤਾ ਤੇ ਮੈਮ ਕਹਿੰਦੇ ਕੌਣ ਆਇਆ ਜਿਹਦੇ ਨਾਲ ਸਾਰੇ ਫੋਟੋ ਖਿਚਾਈ ਜਾ ਰਹੇ। ਮੈਂ ਤੇ ਮੈਂ ਇਹ ਭਾਜੀ ਨੂੰ ਲੈ ਕੇ ਗਿਆ ਮੈਮ ਕੋਲ, ਮੈਡਮ ਨੇ ਫਿਰ ਵੀ ਨਹੀਂ ਪਛਾਣਿਆ। ਜਦੋਂ ਕੋਲ ਬੈਠਾ ਸਟਾਈਲ ਉਹ ਬੜਾ ਹਲੀਮੀ ਜੀ ਨਾਲ ਬੋਲਦੇ ਨੇ, ਉਹ ਬੜਾ ਇਦਾਂ ਵੀ ਲੱਗਦਾ ਨੈਚੁਰਲੀ, ਇਹ ਤਾਂ ਇਦਾਂ ਦੇ ਵੀ ਸਕਸੈਸ ਹੁੰਦੇ ਹਨ। ਹਾਂਜੀ ਹਾਂਜੀ। ਤੇ ਜੰਜੋ ਭਾਈ ਮੈਂ ਨਾ ਇੱਕ ਚੀਜ਼, ਤੁਸੀਂ ਕਮੇਡੀ 'ਚ ਤੁਹਾਡੀ ਬੜੀ ਪਕੜ ਆ, ਚੱਲ ਮੇਰਾ ਪੁੱਤ ਵੀ ਕੀਤੀ ਤਾਂ ਉਹ ਵੀ ਬਾਕਮਾਲ, ਤੁਹਾਡੀ ਜੋ ਜੋ ਤੁਸੀਂ ਕਰਦੇ ਹੋ ਉਹ ਚੀਜ਼ ਨੂੰ ਫਿਲਮਾਉਣ ਦੀ ਕੋਸ਼ਿਸ਼ ਕਰਦੇ ਹੋ, ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਜੈਨੂਅਨ ਜੀ ਲੱਗਦੀ ਹੈ, ਇਹ ਕੀ ਤੁਹਾਡੇ ਅੰਦਰ ਕੀ ਖਾਸੀਅਤ ਕੀ ਖਾਸੀਅਤ ਕੀ ਹੁੰਦੀ ਹੈ? ਸਾਡੀ ਸਿਚੁਏਸ਼ਨ ਉਦਾਂ ਦੀ ਹੁੰਦੀਆਂ ਨੇ ਕਿਉਂਕਿ ਅਸੀਂ ਧੱਕੇ ਨਾਲ ਨਹੀਂ ਹਸਾਉਂਦੇ, ਧੱਕੇ ਨਾਲ ਡਾਇਲੋਗ ਨਹੀਂ ਪਾਏ ਹੁੰਦੇ, ਅਸੀਂ ਨਾ ਕਹਾਣੀ ਦੇ ਵਿੱਚ ਸਿਚੁਏਸ਼ਨ ਕ੍ਰੀਏਟ ਕਰਦੇ ਹਾਂ, ਉਹ ਸਿਚੁਏਸ਼ਨ ਤੇ ਹਾਸਾ ਆਉਂਦਾ, ਉਹ ਤਾਂ ਕਰਕੇ ਰੀਅਲ ਲੱਗਦਾ। ਏਦਾਂ ਹੁੰਦਾ ਕਦੇ ਜਦੋਂ ਵੀ ਮੂਹਰੇ ਕਰਮ ਜੀ ਤੁਹਾਨੂੰ ਮੋਲ ਨੇ ਵੱਡੇ ਵੱਡੇ ਦਿੱਗਜ ਨੇ ਯਾਰ, ਉਹਨਾਂ ਨਾਲ ਫਿਰ ਵੀ ਇਹਨਾਂ ਨੂੰ ਕੀ ਪੰਚ, ਅਸੀਂ ਕੀ ਪੰਚ ਦੇ ਸਕਦੇ ਇਹਨਾਂ ਨੂੰ, ਖੁਦ ਹੀ ਬੜੇ ਕ੍ਰੀਏਟਿਵ ਨੇ। ਹਾਂਜੀ ਭਾਜੀ ਦੀ ਕਿੰਨੀ ਹੈਲਪ ਲੱਗਦੀ ਹੈ ਜੀ ਉਹਨਾਂ ਪੰਚਾਂ ਨੂੰ ਉਸ ਫਿਲਮ ਨੂੰ ਉੱਪਰ, ਇੰਪਰੋਵਾਈਜੇਸ਼ਨ ਕਾਮੇਡੀ ਫਿਲਮ ਦੇ ਵਿੱਚ ਹਮੇਸ਼ਾ ਹੁੰਦੀ ਆ। ਪਰ ਕਈ ਵਾਰੀ ਕਲਾਕਾਰ ਜਿਹੜਾ ਹੁੰਦਾ ਨਾ ਉਹ ਥੋੜਾ ਭਾਵਨਾ 'ਚ ਬਹਿ ਜਾਂਦਾ, ਜ਼ਿਆਦਾ ਚੱਲ ਜਾਂਦਾ ਕੰਮ ਹਨਾ, ਫਿਰ ਉਹ ਡਾਇਰੈਕਟਰ ਨੂੰ ਪਤਾ ਹੁੰਦਾ ਵੀ ਇਹ ਵਰਕ ਕਰੂਗਾ ਜਾਂ ਨਹੀਂ ਕਰੂਗਾ ਕਈ ਜਗ੍ਹਾ ਤੇ, ਉੱਥੇ ਫਿਰ ਉਹ ਇਹਨਾਂ ਦੀ ਮੰਨਣੀ ਪੈਂਦੀ ਹੈ ਉਹ ਗੱਲ ਵੀ ਨਹੀਂ। ਹਾਂ ਠੀਕ ਹੈ, ਕਿਉਂਕਿ ਸਕਰੀਨ ਪਲੇ ਸਭ ਚੀਜ਼ਾਂ ਮਾਈਂਡ 'ਚ ਹੁੰਦੀਆਂ, ਵੀ ਇਹ ਡਾਇਲੋਗ ਕਰਕੇ ਕਿਤੇ ਪਿਛਲਾ ਨਾ ਖਰਾਬ ਹੋ ਜਾਏ ਕੰਮ, ਜਾਂ ਅੱਗੇ ਜਾ ਕੇ ਪਾ ਬੋਲਣਾ, ਉਹ ਚੀਜ਼ਾਂ ਇਹਨਾਂ ਨੇ ਧਿਆਨ ਰੱਖਣਾ। ਫਿਰ ਕਈ ਕਈ ਆਰਟਿਸਟ ਇਹ ਵੀ ਹੁੰਦੇ ਜਿਹੜੇ ਧੱਕੇ ਨਾਲ ਪਾ ਵੀ ਲੈਂਦੇ ਆ, ਫਿਰ ਅਸੀਂ ਮੈਂ ਤੇ ਰਾਈਟਰ ਅਸੀਂ ਡਿਸਕਸ ਕਰਨ, ਕੋਈ ਨਹੀਂ ਭਾਜੀ ਕੈਂਚੀ ਸਾਡੇ ਹੱਥ, ਪਰ ਬਾਕੀ ਅਸੀਂ ਉਹ ਆ ਵੀ ਸਾਰਾ ਥਾਨ ਹਵਾਲੇ ਕਰੇ ਜਾਏ, ਸਤਰਸ ਵਾਲਾ ਚਾਹੇ ਲੈ ਕੇ ਇਹ ਕਰੇ ਤਾਂ ਉਹਨਾਂ ਨੂੰ ਬਹੁਤ ਪਿਆਰਾ ਆਪਾਂ ਨੂੰ ਵੀ ਹੁੰਦਾ ਵੀ ਉਹ ਤੋਂ ਬਾਅਦ ਕੈਂਚੀ ਚੱਲ ਜਾਏ ਫਿਰ ਫੀਲ ਹੁੰਦਾ, ਇਹਦੇ ਤਾਂ ਬੜਾ ਪਿਆਰ ਲੱਗਦਾ। ਮੈਨੂੰ ਲੱਗਦਾ ਵੀ ਮੈਂ ਅੱਜ ਤੱਕ ਵੀ ਮੇਰੇ ਰੋਲ ਤੇ ਕਦੇ ਕੈਂਚੀ ਨਹੀਂ ਜਾਈ ਕਦੇ ਵੀ। ਮੈਨੂੰ ਯਾਦ ਹੈ ਕਿ ਮੈਂ ਮਿੱਟੀ ਫਿਲਮ ਕੀਤੀ ਸੀਗੀ, ਉਹਦੇ ਚ ਮੇਰਾ ਇੱਕੋ ਹੀ ਸੀਨ ਸੀ ਮੀਕਾ ਸਿੰਘ ਨਾਲ। ਕੀ ਬਾਤ, ਕਿੰਨੀ ਸੋਹਣੀ ਫਿਲਮ ਸੀ, ਬਹੁਤ ਭਾਈ ਉਹ ਫਿਲਮ ਦੀ। ਹਾਂ ਤੇ ਉਹ ਫਿਲਮ ਦੇ ਚ ਮੇਰਾ ਇੱਕੋ ਹੀ ਸੀਨ ਸੀਗਾ, ਤੇ ਮੇਰਾ ਇੱਕੋ ਹੀ ਵਜ੍ਹਾ ਸੀ ਕਰਨ ਦੀ ਵੀ ਮੀਕਾ ਸਿੰਘ ਨਾਲ ਮੇਰਾ ਸੀਨ ਹੈ, ਇਦੋਂ ਵੱਡੇ ਉਹਨੂੰ ਮਿਲਣਾ ਹੀ ਵੱਡੀ ਗੱਲ ਸੀ ਨਾ, ਵੱਡੇ ਸਟਾਰ ਨੇ ਉਹ, ਤੇ ਉਹਨਾਂ ਨਾਲ ਕੀਤਾ ਤੇ ਉਹ ਇੱਕੋ ਸੀਨ ਮੇਰਾ ਟ੍ਰੇਲਰ 'ਚ ਲੱਗਿਆ ਸੀ, ਇਹ ਵੱਡੀ ਗੱਲ ਹੈ। ਤੇ ਉਹ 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 ਮਤਲਬ ਵੀ ਮੈਨੂੰ ਬੜੀ ਖੁਸ਼ੀ ਹੋਈ ਕਿ ਨਵਾਂ ਸੀਗਾ ਉਦੋਂ, ਮੈਂ ਮੇਰੀ ਪਹਿਲੀ ਦੂਜੀ ਫਿਲਮ ਸੀਗੀ ਉਹ, ਵੀ ਉਹ ਜਿੰਨਾ ਕੁ ਉਹਦੇ 'ਚੋਂ ਮਤਲਬ ਲੱਗਿਆ ਉਹ ਵੀ ਟ੍ਰੇਲਰ 'ਚ ਲੱਗਿਆ ਸੀ, ਮੈਨੂੰ ਬੜੀ ਖੁਸ਼ੀ ਹੋਈ। ਭਾਜੀ ਬਹੁਤ ਫਿਲਮਾਂ ਕਰ ਲਈਆਂ, ਮਤਲਬ 100 ਤੋਂ ਪਾਰ ਹੋ ਗਈਆਂ, ਹਾਂਜੀ, ਤੇ ਅੱਗੇ ਵੀ ਬਹੁਤ ਸਾਰੀਆਂ ਕਰੋ, ਪਰ ਹੁਣ ਵੀ ਕਿਤੇ ਨਾ ਕਿਤੇ ਪਹਿਲੇ ਦਿਨ ਨਾਲ ਹੀ ਡਰ ਹੁੰਦਾ ਫਿਲਮ ਤੇ ਜਦੋਂ ਜਦੋਂ ਸੈੱਟ ਤੇ ਜਾਈਦਾ ਜਾਂ? ਨਹੀਂ, ਡਰ ਮੈਨੂੰ ਕਦੇ ਵੀ ਨਹੀਂ ਲੱਗਿਆ, ਪਰ ਇਹ ਹੁੰਦਾ ਵੀ ਮੈਂ ਜਿੰਨਾ ਪਹਿਲੇ ਦਿਨ ਪੈਸ਼ਨੇਟ ਸੀਗਾ ਓਨਾ ਹੀ ਅੱਜ ਆ, ਉਸ ਤੋਂ ਵੱਧ ਭਾਵੇਂ ਹੋ ਗਿਆ। ਮੈਨੂੰ ਇਹ ਨਹੀਂ ਵੀ ਮੇਰੀ ਇਹ ਨਹੀਂ ਵੀ ਮੈਂ ਵੀ ਆਰਾਮ ਨਾਲ ਕਰਾਂ, ਮੈਂ ਮੇਰੇ ਲਈ ਕੰਮ ਸਭ ਤੋਂ ਵੱਡਾ ਹੈ,
ਇਹ ਨਹੀਂ ਵੀ ਕੋਈ ਫਿਲਮ ਦੇ ਮੈਨੂੰ ਘੱਟ ਪੈਸੇ ਮਿਲੇ ਹੈ ਜਾਂ ਕੋਈ ਨਵਾਂ ਪ੍ਰੋਡਿਊਸਰ ਡਾਇਰੈਕਟਰ ਹੈ ਵੀ ਚੱਲ ਚਲਾ ਦਿਉ ਮੈਂ ਕੰਮ ਨੂੰ ਪ੍ਰਾਇੋਰਟੀ ਦਿੰਦਾ ਕੰਮ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ हर फिल्म दे विच असीं हालांकि चीज़ां है नहीं लोग कहिंदे साडे लॉबियां बनियां होईयां ने पर जो थोनू वेखदा तुसीं तां हर इक बंदे नाल तुहाडा उदां मुहब्बत आउंदी प्यार नहीं है जोड़दे नहीं जी तां ही प्रधान इसे करके प्रधान नहीं नहीं सारे नाल प्यार है जी देखो सारे जिन्ने भी मैं एक गल आपां ब्लैस्ड हाँ कि पंजाबी इंडस्ट्री दे विच जिन्ने असीं जिवें जिहड़े कॉमेडी कलाकार ने है ना सारे एक दूजे नहीं तो कही रह जाता भी यह बंद का घट हो असं एक दूजे को पुशअप करते हैं भी यही यार आह बंदा होना चाहिए है ना जदों साडा कोई सीन भी चल रहा होंगे तो एक दूजे की परफॉर्मेंस से भी होंगे भी नहीं भी आह नहीं यार तू आह कर है ना एक दूजे ने दसदा भी आह वधिया लगेगा है ना तो वो उस गल करके शायद साडी इंडस्ट्री अगे ग्रो कर रही है। मैं ना परसों बिनू भाई उन्होंने बैठा सीगा ते पिठ पिछे जी दी तारीफ हो गई ना असीं थोनू उदों भी याद करदे सीगे वी इन्हां दी वो बड़ी इन्हां दे विच ना हैगी चीज दी हलीमिया भी हर इक दे नाल इन्ना कुन्ना दे बिल्कुल वड्डे भरा ने जी बहुत कुछ सिखिया उन्हां तों सारयां तों सिखदे आ जदों भाई एक चीज दी तारीफ करनी जरूर बनदी आ है ना ਤੁਸੀਂ ਮਤਲਬ ਹਰ ਇੰਟਰਵਿਊ ਚ ਹੁੰਦਾ ਹੈਗਾ ਨਾ ਘੁੱਗੀ ਭਾਜੀ ਕਹਿੰਦੇ ਸੀਗੇ ਕਹਿੰਦੇ ਉਹੀ ਇੰਗਲੈਂਡ ਆ ਜਿਹਨੇ ਸਾਨੂੰ ਵੱਖ ਕੀਤਾ ਸੀਗਾ ਤੁਹਾਡੇ ਥਰੂ ਉਹੀ ਇੰਗਲੈਂਡ ਆ ਜਿਹਨੇ ਸਾਨੂੰ ਪਿਆਰ ਬਣਾਤਾ ਸਾਡਾ ਅਸੀਂ ਉਤਲੇ ਆਰਟਿਸਟਾਂ ਨਾਲ ਫਿਲਮਾਂ ਕਰਦੇ ਆ ਇਹ ਵੀ ਤੁਹਾਡੀ ਦੇਣ ਹੈਗੀ ਨਹੀਂ ਨਹੀਂ ਐ ਨਾ ਕੋ ਮੇਰੀ ਦੇਣ ਆ ਮੈਂ ਆਪ ਹੋ ਸਕਦਾ ਉਪਰਾਲਾ ਕੀਤਾ ਭਾਜੀ ਵੱਡੀ ਗੱਲ ਨਹੀਂ ਨਹੀਂ ਭਾਜੀ ਮੈਂ ਕੱਲ ਗੱਲ ਕਰਦਾ ਸੀਗਾ ਕਿ ਭਾਜੀ ਕੋਈ ਪਤਾ ਨਹੀਂ ਸੈੱਟ ਤੇ ਕਿਹੋ ਜਿਹਾ ਕਿਹੜੇ ਬੰਦੇ ਦਾ ਪੈਰ ਆ ਜਿਹਦੇ ਸਦਕੇ ਅਸੀਂ ਫਿਲਮ ਬਣਾ ਰਹੇ ਆ ਜਿਹਦੇ ਕਰਕੇ ਸਾਡੀ ਰੋਜੀ ਰੋਟੀ ਚੱਲ ਰਹੀ ਹੈ ਤੇ ਕੋਈ ਪਤਾ ਨਹੀਂ ਹੁੰਦਾ ਮੈਂ ਆਪਣੀ ਜ਼ਿੰਦਗੀ 'ਚ ਮਹਾਰਾਜ ਨਾ ਕਰੇ ਅੱਗੇ ਕਦੇ ਇਦਾਂ ਦੀ ਗੱਲ ਆਵੇ ਮੈਂ ਕਦੇ ਜ਼ਿੰਦਗੀ 'ਚ ਇਹ ਸ਼ਬਦ ਨਹੀਂ ਵਰਤਿਆ ਭਾਜੀ ਕਿ ਭਾਜੀ ਇਸ ਬੰਦੇ ਨੂੰ ਅਗਲੀ ਫਿਲਮ 'ਚ ਨਹੀਂ ਰੱਖਣਾ ਹੋ ਸਕਦਾ ਉਸੇ ਬੰਦੇ ਕਰਕੇ ਹੀ ਤਾਂ ਸਾਡੀ ਫਿਲਮ ਚੱਲਦੀ ਹੋਵੇ ਸੋ ਇਹ ਨਹੀਂ ਹੁੰਦਾ ਕਿ ਸਾਡੀ ਦੇਣ ਹੈ ਸਾਡੀ ਦੇਣ ਨਹੀਂ ਹੋ ਸਕਦਾ ਉਹਨਾਂ ਦੇ ਕਰ ਉਹਨਾਂ ਦੀ ਰੋਜ਼ੀ ਰੋਟੀ ਕਰਕੇ ਦਾਣਾ ਪਾਣੀ ਕਰਕੇ ਸਾਨੂੰ ਫਿਲਮ ਮਿਲੀ ਹੋਵੇ ਹਾਂ ਇਹ ਹੈਗੀ ਜ਼ਰੀਆ ਜ਼ਰੂਰ ਬਣਿਆ ਜਦੋਂ ਵੀ 100 ਸਾਲ ਬਾਅਦ ਕਿਤੇ ਇੰਡਸਟਰੀ 'ਚ ਕਿਤੇ ਗੱਲ ਹੋਊਗੀ ਅਤੇ ਸਾਡਾ ਜ਼ਿਕਰ ਆਊਗਾ ਇਸ ਗੱਲ ਦਾ ਅਸੀਂ ਸ਼ੁਕਰ ਕਰਦੇ ਹਾਂ ਪਹਿਲੀ ਚੱਲ ਮੇਰਾ ਪੁੱਤ ਫਿਲਮ ਸੀ ਜਿਹੜੀ ਉੱਧਰ ਪਾਕਿਸਤਾਨ 'ਚ ਲੱਗੀ ਸਾਡੀ ਪੰਜਾਬ 'ਚ ਹਾਂਜੀ ਅਤੇ ਹੁਣ ਤਾਂ ਹਰ ਫਿਲਮ ਸਾਡੀ ਲੱਗਦੀ ਹੈ ਜੀ ਲੱਗ ਰਹੀ ਹੈ ਅਤੇ ਅਸੀਂ ਵੀ ਚਾਹੁੰਦੇ ਕਿ ਉਹਨਾਂ ਦੀ ਫਿਲਮਾਂ ਸਾਡੇ ਇੱਧਰ ਲੱਗਣ ਬਿਲਕੁਲ ਜੀ ਬਿਲਕੁਲ ਇਹ ਹੋ ਸਕਦਾ ਵੀ ਇੱਦਾਂ ਸਭ ਨੂੰ ਕਿਉਂ ਨਹੀਂ ਹੋ ਸਕਦਾ ਕਿਹੜੀ ਚੀਜ਼ ਪੋਸੀਬਲ ਨਹੀਂ ਹੈ ਭਾਜੀ ਪੋਸੀਬਲ ਤਾਂ ਹੈ ਬਟ ਇਹ ਮੈਨੂੰ ਲੱਗਦਾ ਜਲਦੀ ਹੋ ਜਾਣਾ ਚਾਹੀਦਾ ਜਿਸ ਤਰੀਕੇ ਨਾਲ ਅਸੀਂ ਗਰੋ ਕਰ ਰਹੇ ਹਾਂ ਸਿਨੇਮਾ ਸਾਡਾ ਇੰਡਸਟਰੀ ਸਾਡੀ ਵੱਡੀ ਹੈ ਮਾਰਕੀਟ ਵੱਡੀ ਅੱਛਾ ਭਾਜੀ ਮੈਂ ਉਧਰ ਇਸ਼ਾਰੇ ਹੋਣ ਲੱਗੇ ਮੈਂ ਕੱਟ ਕਰਨ ਲੱਗਿਆ ਪਰ ਇਸ ਵਾਰ ਵੀ ਸੈੱਟ ਤੇ ਕਰੇਲੇ ਗਏ ਸੀਗੇ ਚਟਨੀ ਗਈ ਸੀਗੀ ਹਾਂ ਗਈ ਸੀ ਹਾਂ ਬਿਲਕੁਲ ਗਈ ਸੀ ਬਿਲਕੁਲ ਜਿੱਥੇ ਚਟਨੀ ਪਹੁੰਚਣੀ ਪੋਸੀਬਲ ਹੀ ਨਹੀਂ ਸੀ ਜਿੱਥੇ ਮੈਂ ਘਰੋਂ ਆਵਾਂ ਚਾਹੇ ਕੈਨੇਡਾ ਤੋਂ ਘਰੋਂ ਆਵਾਂ ਚਾਹੇ ਇਧਰੋਂ ਘਰੋਂ ਆਵਾਂ ਤਾਂ ਸਾਰਾ ਕੁਝ ਹੁੰਦਾ ਹੀ ਹੈ ਇੱਕ ਵਾਰ ਤਾਂ ਜਾਂਦਾ ਹੀ ਹੈ ਜਨਜੋਤ ਨੇ ਬਹੁਤ ਸੋਹਣੀ ਬਣਾਈ ਹੈ ਔਰ ਬੜੇ ਸੋਹਣੇ ਸੋਹਣੇ ਐਕਟਰ ਜਿਹੜੇ ਪਿੱਛੇ ਦੇਖ ਦੋ ਮੇਰੇ ਤੋਂ ਪਹਿਲਾਂ ਸਾਰੇ ਸੋ ਸਾਰੇ ਜ਼ਰੂਰ ਦੇਖਣ ਜਾਇਓ ਐਨੀ ਹਾਓ ਮਿੱਟੀ ਪਾਓ ਕਿਆ ਬਾਤ ਹੈ ਸੋ ਬਹੁਤ ਹੀ ਕਮਾਲ ਦੀ ਫਿਲਮ ਹੈ ਜੀ ਐਨੀ ਹਾਓ ਮਿੱਟੀ ਪਾਓ ਅਤੇ ਸਬਜੈਕਟ ਬਹੁਤ ਪਿਆਰਾ ਗਾ ਸਾਨੂੰ ਲੱਗੂਗਾ ਕਿ ਜੇ ਅਸੀਂ ਵੇਖਾਂਗੇ ਕੁਝ ਨਵਾਂਪਣ ਅਤੇ ਵੱਖਰਾਪਣ ਲੱਗਿਆ ਅਤੇ ਨਵਾਂ ਸਬਜੈਕਟ ਲੱਗਿਆ ਅਤੇ ਫਿਲਮ ਨੂੰ ਆਪਣੇ ਪਰਿਵਾਰਾਂ ਨਾਲ ਵੇਖਣ ਜਾਇਓ ਪਰਿਵਾਰਾਂ ਨਾਲ ਵੇਖਣ ਵਾਲੀ ਫਿਲਮ ਆ ਨਹੀਂ ਤਾਂ ਇੱਦਾਂ ਹੁੰਦਾ ਕਈ ਵਾਰੀ ਅਸੀਂ ਸਿਨੇਮੇ 'ਚੋਂ ਕੋਈ ਚੀਜ਼ ਇੱਦਾਂ ਕਰ ਦਿੰਦੇ ਹਾਂ ਫਿਰ OTT ਲਈ ਅਸੀਂ ਭਾਲਦੇ ਰਹਿੰਦੇ ਹਾਂ ਉਹ ਨਾ ਚੀਜ਼ ਵੇਖਿਆ ਕਰੋ ਸਿਨੇਮੇ ਲਈ ਫਿਲਮ ਬਣੀ ਆ ਬਹੁਤ ਪਿਆਰਾ ਜਿਹਾ ਸਬਜੈਕਟ ਬਣਿਆ ਸੀ ਆਪਣੇ ਪਰਿਵਾਰਾਂ ਦੇ ਨਾਲ ਇਸ ਫਿਲਮ ਨੂੰ ਜ਼ਰੂਰ ਵੇਖਣ ਜਾਇਓ ਥੈਂਕ ਯੂ ਜੀ